ਫਰਸਟ ਥਿੰਗ ਇਜ਼ ਰੈਗੂਲੈਰਿਟੀ। ਸੋ ਉਹਦੇ 'ਚ ਸਾਨੂੰ ਇਹ ਬਖਸ਼ਿਸ਼ ਸੱਚੇ ਪਾਤਸ਼ਾਹ ਨੇ ਬਲੈਸਿੰਗ ਦਿੱਤੀ ਵੀ ਸਿੰਘ ਘਰੇ ਭੇਜ ਦਿੰਦੇ ਸੀ। ਉਹ ਸਿੰਘਾਂ ਨੇ ਆ ਕੇ ਐਵਰੀ ਈਵਨਿੰਗ ਕਹਿਣਾ ਸਾਨੂੰ ਸ਼ਬਦ ਸੁਣਾਓ, ਅਤੇ ਉਹਨਾਂ ਨੇ ਮੈਨੂੰ ਕਹਿਣਾ ਕੋਈ ਨਵਾਂ ਸ਼ਬਦ ਸੁਣਾਓ। ਉਹ ਵੀ ਚੈਲੰਜ ਹੋ ਜਾਂਦੀ ਸੀ ਉਹ ਕਿਉਂ ਸਿੰਘ ਆ ਰਹੇ ਐਵਰੀ ਡੇ ਕੋਈ ਨਵਾਂ ਸ਼ਬਦ ਸੁਣਾਉਣਾ, ਹੈ ਨਾ। ਅਤੇ ਸੋ ਯੂ ਕੈਨ ਡਿਪੈਂਡ ਔਨ ਜਸਟ ਵੀ ਤੁਸੀਂ ਜੋ ਕੁਛ ਸਿੱਖਿਆ, ਹੈ ਨਾ। ਫਿਰ ਤੁਸੀਂ ਆਪੇ ਹੀ ਸੱਚੇ ਪਾਤਸ਼ਾਹ ਤੁਹਾਨੂੰ ਫਿਰ ਅੰਦਰੋਂ ਕ੍ਰੀਏਟਿਵ ਪ੍ਰੋਸੈਸ ਤੁਹਾਡਾ ਸ਼ੁਰੂ ਹੁੰਦਾ, ਹੈ ਨਾ। ਅਤੇ ਸੋ ਦੈਟਸ ਆਈ ਥਿੰਕ ਨੰਬਰ 1 ਥਿੰਗ ਰੈਗੂਲੈਰਿਟੀ, ਐਵਰੀ ਡੇ ਅਭਿਆਸ, ਹੈ ਨਾ। ਅਤੇ ਉਸ ਤੋਂ ਬਾਅਦ ਯੂ ਹੈਵ ਟੂ ਫਾਈਂਡ ਅ ਟੀਚਰ। there is no shame in saying ਵੀ ਮੈਂ ਜੀ ਸਿੱਖਦਾ ਜਾ ਕੇ। some people claim ਵੀ ਨਹੀਂ ਮੈਨੂੰ ਸਾਰਾ ਕੁਛ ਆਪੇ ਆ ਗਿਆ, ਹੈ ਨਾ। ਪਰ I think it's important to learn ਅਤੇ ਪ੍ਰੋਪਰਲੀ ਨਾ ਉਹਦੇ ਨਾਲ ਤੁਹਾਨੂੰ ਆਵਾਜ਼ ਕਿੱਦਾਂ ਤੁਸੀਂ ਆਪਣੀ ਇੰਪਰੂਵ ਕਰ ਸਕਦੇ ਹੋ। ਤੁਸੀਂ ਕਈ ਵਾਰੀ ਮੌਕੇ 'ਤੇ ਕੋਈ ਸ਼ਬਦ ਤੁਸੀਂ ਗਾਉਣਾ ਹੈ ਉਹ ਡਿਫਰੈਂਟ ਰਾਗ ਵਿੱਚ ਹੈ ਨਾ। ਇਟਸ ਵੈਰੀ ਇੰਪੋਰਟੈਂਟ ਟੂ ਹੈਵ ਇਟ ਟੂ ਲਰਨ ਇਟ ਪ੍ਰੋਪਰਲੀ। ਅਤੇ ਤੀਜਾ ਆਪਾਂ ਜਿਵੇਂ ਗੱਲ ਕੀਤੀ ਸੀ ਵੀ ਸਹਿਜ ਪਾਠ ਕਰਕੇ ਆਪਣੇ ਨਵੇਂ ਨਵੇਂ ਸ਼ਬਦ ਲੱਭਣੇ। ਐਂਡ ਦ ਮੋਸਟ ਇੰਪੋਰਟੈਂਟ ਥਿੰਗ ਐਜ਼ ਆਈ ਮੈਂਸ਼ਨ ਬਿਫੋਰ ਐਜ਼ ਵੈਲ ਇਜ਼ listening. Listen to as many ਕੀਰਤਨੀ as possible. Different styles ਸੁਣੋ, ਹੈ ਨਾ। ਅਤੇ ਡਿਫਰੈਂਟ ਸਟਾਈਲ ਵਿੱਚ ਇੱਕ ਕੌਸ਼ਨ ਜ਼ਰੂਰ ਹੈ ਵੀ ਬਹੁਤੀਆਂ ਚੰਚਲ ਟਿਊਨਾਂ ਜਾਂ ਜਿਹਨੂੰ ਕਹਿ ਲਓ ਵੀ ਜਿਹੜੀਆਂ ਫਾਸਟ ਪੇਸਡ ਮੂਵੀਜ਼ ਵਿੱਚ ਜਿਹੜੇ ਮਿਊਜ਼ਿਕ ਹੁੰਦੇ ਆ ਨਾ, ਉਹਨਾਂ ਤੋਂ ਪਰੇ ਰਹਿਣ ਦੀ ਕੋਸ਼ਿਸ਼ ਕੀਤੀ ਜਾਵੇ।